जो किश है सो तेरा, तेरा तुझको सौंपते क्या लगे मेरा। उतर मुंदी पोखद नामू सुन तो पिया, जुगो जुग अटल तन तन साहब श्री गुरु ग्रंथ साहिब महाराज जी दी पावन पवित्र उच्ची सुची ते निघी गोद आनंद मान रही गुरु रूप गुरसारी सतसंग जीओ आप जी माई भाई जिथे सारे ही प्रेमी जन दूरों नेड़ियों आपो अपनी दुनिया भी धंधे धंधारों तो छुटकारा पा करके गुरु बाबा जी दे पावन पवित्र चरणा कमलों में पुज के अपनी जिंदगी दियाँ अपने जीवन दियाँ अमोलक घड़ियां गुरु चरणा में लगा के सफल करने की खेचला जनी कृपालता कर रहे हो। उत्थे सब एक माल गुरु गोबिंद सिंह महाराज के पावन पवित्र प्रकाश दिवस अज लोहड़ी है, कल माघी का पवित्र त्यौहार है। सतसंग जी जे आपां विचार करके वेखीए ना
सत्संग जी धर्म की है? एक बारी कह दे वाहिगुरू। वाहिगुरू। पंजवें पातशाह नूं सिखां ने बेनती की, मर दुनिया दे विच धर्म किहड़ा चंगा है? मर लगे कहन सगल धर्म है श्रेष्ठ धर्म। सुखमनी साहब सारे पढ़ो, सगल धर्म है श्रेष्ठ धर्म। श्रेष्ठ कहिंदे ने उत्तम, श्रेष्ठ कहिंदे ने चंगा, श्रेष्ठ कहिंदे ने वधिया, श्रेष्ठ कहिंदे ने अव्वल। मर कहिंदे सारे धर्मां दे विच्चों ओ धर्म चंगा है, हर को नाम जप। सारे पढ़ो, हर को नाम जप। अज असीं अपने सिधांत तों बड़ी दूर हुंदे जा रहे हैं। जो साढ़े सतगुर पातशाह का मिशन सी, सानू उपदेश सी, उन्हां गल्लां नूं असी भुलदे जा रहे हैं। हर को नाम जप, सारे पढ़ो, हर को नाम जप। वाहिगुरू का नाम जपना निर्मल कर्म, शुभ कर्म करने ते जिहड़ा धर्म वाहिगुरू का नाम जपण दा ते शुभ कर्म दा कर्म करन दा उपदेश दिंदा, ओ धर्म दुनिया दे विच सब तो चंगा है। राती कीर्तन दे विच गल चली सी, अज तक सानू यही नहीं पता कि नाम है की चीज़ है। एक बारी कह दे वाहिगुरू। नाम की चीज़ है अज तक सानू यही नहीं पता। जे सानू पता लग जाए भी नाम ही सब कुछ है, कोई कुछ कहिंदा कोई कुछ कहिंदा, पर जेकर असीं विचार करके वेखीए, सिक्खी दी नींह भावें गुरु नानक साहिब दे समें रखी गई, ਉਹ ਨੀਂਹ ਕਿਹੜੀ ਸੀ, ਉਹ ਫਾਊਂਡੇਸ਼ਨ ਕਿਹੜੀ ਸੀ, ਉਹ ਬੁਨਿਆਦ ਕਿਹੜੀ ਸੀ? ਉਹ ਨੀਂਹ ਸੀ ਸੇਵਾ ਅਤੇ ਸਿਮਰਨ ਦੀ। ਉਹ ਨੀਂਹ ਸੀ ਸੇਵਾ ਅਤੇ ਸੇਵਾ ਅਤੇ ਸਿਮਰਨ ਦੀ ਨੀਂਹ ਰੱਖੀ ਗਈ। ਮਾਫ ਕਰਨਾ, ਪਾਤਸ਼ਾਹ ਕਹਿੰਦੇ ਸੇਵ ਕੀਤੀ ਸੰਤੋਖੀ। ਦੇਖੋ ਪਹਿਲਾਂ ਸੇਵਾ ਆ ਗਿਆ, ਇੱਕ ਵਾਰੀ ਕਹਿ ਦੇ ਵਾਹਿਗੁਰੂ। ਸੇਵ ਕੀਤੀ ਸੰਤੋਖ ਹੀ, ਸੰਤੋਖ ਰੱਖ ਕੇ ਸੇਵਾ ਕਰਨੀ। ਸਿਦਕ ਸਬੂਰੀ ਨਾਨਕਾ ਦਰਗੇ ਪਵੈ ਕਬੂਲ। ਮਹਾਰਾਜ ਨੇ ਸਿੱਖ ਨੂੰ ਕਿਹੋ ਜਿਹਾ ਬਣਾ ਦਿੱਤਾ? ਜੇ ਅਸੀਂ ਵਿਚਾਰ ਕਰਕੇ ਵੇਖੀਏ, ਮਹਾਰਾਜ ਨੇ ਸਿੱਖ ਨੂੰ ਇਹੋ ਜਿਹਾ ਬਣਾ ਦਿੱਤਾ ਕਿ ਜਿੱਥੇ ਸਿੱਖ ਦੀ ਇੱਛਾ ਹੀ ਨਹੀਂ ਰਹੀ ਕੋਈ। ਮਹਾਰਾਜ ਸਿੱਖ ਨੂੰ ਕਹਿੰਦਾ ਤੈਨੂੰ ਰਾਜ ਦੇ ਦੀਏ, ਸਿੱਖ ਕਹਿੰਦਾ ਮੈਂ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ। ਆਪਾਂ ਸਾਰੇ ਕਹਿੰਦੇ ਨਾ ਮੁਕਤ ਹੋ ਜਾਈਏ, ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਮੈਨੂੰ ਮੁਕਤੀ ਦਾ ਦਾਨ ਬਖਸ਼ੋ, ਮੇਰੇ 'ਤੇ ਕਿਰਪਾ ਕਰੋ। ਪਰ ਇੱਥੇ ਕੀ ਕਹਿੰਦੇ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਮਨ ਪ੍ਰੀਤ ਚਰਨ ਕਮਲਾਰੇ ਪਾਤਸ਼ਾਹ ਫਰਮਾਉਂਦੇ ਸੇਵ ਕੀਤੀ ਸੰਤੋਖੀ। ਜਿੰਨੀ ਸੱਚੋ ਸੱਚ ਧਿਆਇਆ, ਓਨੀ ਮੰਦੇ ਪੈਰ ਨਾ ਰੱਖੇ, ਉਹਨੂੰ ਘਰ ਸੁਕਰਤ ਧਰਮ ਕਮਾਇਆ, ਓਨੀ ਦੁਨੀਆ ਤੋੜੇ ਬੰਧਨਾ, ਅਨ ਪਾਣੀ ਥੋੜਾ ਖਾਇਆ, ਤੂੰ ਬਖਸੀਸੀ ਅਗਲਾ ਨਿਤ ਦੇਵੇ ਚੜ੍ਹੇ ਸਵਾਇਆ। ਪਰ ਅੱਗੇ ਪਾਤਸ਼ਾਹ ਪਰਮਾਉਂਦੇ ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ, ਵਡਿਆਈ ਆਪਣੀ ਵਡਿਆਈ ਕਰਕੇ ਨਹੀਂ, ਸਤਿਗੁਰੂ ਪਾਤਸ਼ਾਹ ਦੀ ਵਡਿਆਈ ਕਰਕੇ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ, ਵਡਿਆਈ ਵੱਡਾ ਪਾਇਆ, ਵਡਿਆਈ ਕਰਕੇ ਗੁਰੂ ਕੀ ਸੰਗਤ ਉਸਤਤ ਕਰਕੇ ਪਰਮੇਸ਼ਰ ਦੀ ਤਾਂ ਉਹਦੀ ਪ੍ਰਾਪਤੀ ਹੋਣੀ। ਪਰ ਇੱਥੇ ਗੁਰੂ ਕੀ ਸੰਗਤ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗੇ ਬੈਸਣ ਪਾਈਏ, ਕਹੋ ਨਾਨਕ ਬਾਹੇ ਲੁਢਾਈਐ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਚੌਥੇ ਪਾਤਸ਼ਾਹ ਤੱਕ ਗੁਰੂ ਕੀ ਸੰਗਤ ਬਾਣੀ ਉਚਾਰਨ ਕਰਦੇ ਰਹੇ। ਉਪਦੇਸ਼ ਕੀ ਸੀ? ਸੇਵਾ ਸਿਮਰਨ, ਸੇਵਾ ਸਿਮਰਨ। ਲਲਾਰੀ ਕੱਪੜੇ 'ਤੇ ਰੰਗ ਤਾਂ ਦਿੰਦਾ ਜੇ ਰੰਗ ਕੱਪੜਾ ਸਾਫ਼ ਹੋਵੇ, ਅਤੇ ਜਿਹੜਾ ਕੱਪੜਾ ਮੈਲਾ ਹੋਵੇ ਉਸ ਕੱਪੜੇ 'ਤੇ ਕਦੀ ਰੰਗ ਨਹੀਂ ਚੜਿਆ ਕਰਦਾ। ਪਹਿਲੀ ਗੱਲ ਤਾਂ ਲਲਾਰੀ ਕੱਪੜੇ 'ਤੇ ਰੰਗ ਦਿੰਦਾ ਹੀ ਨਹੀਂ, ਉਹ ਕਹਿੰਦਾ ਇਹਨੂੰ ਧੋ ਕੇ ਲਿਆ, ਇਹਨੂੰ ਸਾਫ਼ ਕਰਕੇ ਲਿਆ। ਜਪਜੀ ਸਾਹਿਬ ਦੀ ਬਾਣੀ
ਪੁੱਛਿਆ ਸੀ ਸਿੱਧਾ ਨੇ ਗਰੀਬ ਨਵਾਜ਼, ਮਾੜੀ ਮਤ ਦੀ ਸਫਾਈ ਕਿਵੇਂ ਹੋਵੇ, ਮਾੜੀ ਮਤ ਦੀ ਸਫਾਈ ਕਿਵੇਂ ਹੋਵੇ। ਮਾਫ ਕਰਨਾ ਗੁਰੂ ਬਾਬੇ ਨੇ ਜਦੋਂ ਕੋਈ ਗੱਲ ਸਮਝਾਉਣੀ ਹੋਵੇ ਪਰਮਾਣ ਦੇ ਕੇ ਸਮਝਾਈ ਜਾ ਕਰਦੀ। ਗੁਰਦੇਵ ਲੱਗੇ ਕਹਿਣ, ਸਿੱਧੋ ਭਰੀਆ ਹੱਥ ਪੈਰ ਤਨ ਦੇ, ਭਰੀਆ ਹੱਥ ਪੈਰ ਤਨ, ਪਾਣੀ ਧੋਤਾ ਉਤਰ ਸਿੱਖੇ, ਜੇ ਹੱਥ ਪੈਰ ਮਿੱਟੀ ਨਾਲ ਖੇ ਨਾ ਘੱਟੇ ਨਾ ਭਰ ਗਏ ਨੇ ਉਹਦੀ ਸਫਾਈ ਪਾਣੀ ਨਾਲ ਹੋ ਸਕਦੀ ਹੈ। ਭਰੀਆ ਹੱਥ ਪੈਰ ਤਨ ਦੇ, ਪਾਣੀ ਧੋਤਾ ਉਤਰ ਸਿੱਖੇ। ਅੱਗੇ ਗੁਰਦੇਵ ਪਰਮਾਉਂਦੇ ਮੂਤ ਪਲੀਤੀ ਕੱਪੜ ਹੋਏ, ਮੂਤ ਪਲੀਤੀ ਛੋਟੇ ਛੋਟੇ ਬੱਚੇ ਮਲ ਮੂਤਰ ਗੰਦਗੀ ਵਿਸ਼ਟਾਂ ਨਾਲ ਕੱਪੜੇ ਮੈਲੇ ਕਰ ਦਿੰਦੇ ਪਾਤਸ਼ਾਹ, ਕਹਿੰਦੇ ਉਹਦੀ ਸਫਾਈ ਕਾਹਦੇ ਨਾਲ ਕੀਤੀ ਜਾਂਦੀ, ਉਹਦੀ ਸਫਾਈ ਪਾਤਸ਼ਾਹ ਕਹਿੰਦੇ ਦੇ ਸਾਬੂਣ ਲਈਆ ਉਹ ਧੋਏ, ਉਹਦੀ ਸਫਾਈ ਉਹਨਾਂ ਮੈਲੇ ਕੁੱਚੇ ਵਾਲੇ ਕੱਪੜਿਆਂ ਦੀ ਸਫਾਈ ਹੈ ਜਿਹੜੀ ਉਹ ਸਾਬਣ ਦੇ ਨਾਲ ਹੋ ਸਕਦੀ ਆ। ਪਰ ਅੱਗੇ ਗੁਰਦੇਵ ਫਰਮਾਉਂਦੇ ਨੇ ਭਰੀਏ ਮਤ ਪਾਪਾਂ ਕਹਿ ਸੰਗ, ਸਾਰੇ ਪੜੋ, ਭਰੀਏ ਮਤ ਪਾਪਾਂ ਕਹਿ, ਭਰੀਏ ਮਤ ਪਾਪਾਂ ਕਹਿ ਸੰਗ, ਉਹ ਧੋਪੈ ਨਾਵੈ ਕਹਿ, ਉਹ ਧੋਪੈ ਨਾਵੈ ਕਹਿ ਰੰਗ। ਜਿਵੇਂ ਗੁਰੂ ਕੀ ਸੰਗਤ, ਮਾਫ ਕਰਨਾ, ਕੱਪੜੇ ਦੇ ਵਿੱਚ ਜਿਹੜੀ ਮੈਲ ਹੈ ਉਹ ਸਾਬਣ ਕੱਢਦਾ, ਇਸ ਤਰ੍ਹਾਂ ਦੀ ਮਨ ਦੀ ਮੈਲ ਹੈ ਨਾ, ਮਨ ਦੀ ਮੈਲ। ਪਹਿਲਾ ਗੁਰੂ ਬਾਬੇ ਦਾ ਉਪਦੇਸ਼ ਹੈ ਸੇਵਾ, ਸੇਵਾ। ਪਰ ਝਾਤੀ ਮਾਰਨੀ ਪਵੇਗੀ, ਖਾਲਸਾ ਜੀ ਪਰਸੋਂ ਕੀਰਤਨ 'ਚ ਗੱਲ ਚੱਲੀ ਸੀ, ਅੱਜ ਨਹੀਂ ਬਾਣੀ ਨਾ ਸਾਨੂੰ ਨਾਮ ਜਪਣ ਵਾਸਤੇ ਕਹਿ ਰਹੀ ਹੈ, ਇੱਕ ਵਾਰੀ ਫਿਰ ਕਹਿ ਦਿਓ ਬਾਹਰੂ, ਜਿੰਨਾ ਜ਼ੋਰ ਅਸੀਂ ਇਸ ਗੱਲ ਦੇ ਉੱਤੇ ਲਾਤਾ ਨਾ ਵੀ ਅਸੀਂ ਸਿੱਖਾਂ ਦੀ ਬੜੇ ਚੰਗੇ ਹਾਂ, ਪਰ ਜੇ ਅਸੀਂ ਇੰਨਾ ਜ਼ੋਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਪ੍ਰਚਾਰ 'ਤੇ ਲਾ ਦਿੰਦੇ ਨਾ ਕਿ ਰੱਬ ਕਿੱਥੇ ਵੱਸਦਾ, ਇਹ ਸਿਰਫ ਗੁਰੂ ਗ੍ਰੰਥ ਸਾਹਿਬ ਦੱਸਿਆ। ਖਾਲਸਾ ਜੀ ਇੱਕ ਵਾਰੀ ਕਹਿ ਦਿਓ ਬਾਹਰੂ, ਰੱਬ ਕਿੱਥੇ ਵੱਸਦਾ, ਰੱਬ ਕਿੱਥੇ ਰਹਿੰਦਾ। ਮਾਫ ਕਰਨਾ, ਖਾਲਸਾ ਦੀ ਪਰਮੇਸ਼ਰ ਦਾ ਵਾਸਾ ਕਿੱਥੇ ਆ? ਕੋਈ ਸਮਾਂ ਆਏਗਾ, ਅਜੇ ਇਹਨਾਂ ਲੋਕਾਂ ਨੂੰ ਪਤਾ ਨਹੀਂ ਹੈ। ਇੱਕ ਵਾਰੀ ਕਹਿ ਦਿਓ ਬਾਹਰੂ, ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿਉਂ ਕਹੇਗਾ, ਕਿਉਂਕਿ ਆਪਾਂ ਦੱਸ ਹੀ ਨਹੀਂ ਸਕੇ, ਆਪਾਂ ਲੋਕਾਂ ਨੂੰ ਦੱਸ ਹੀ ਨਹੀਂ ਸਕੇ। ਜਿਸ ਦਿਨ ਇਹਨਾਂ ਲੋਕਾਂ ਦੇ ਦਿਮਾਗ ਦੇ ਵਿੱਚ ਅਸੀਂ ਲੋਕਾਂ ਨੂੰ ਦੱਸ ਦਿੱਤਾ ਨਾ, ਅਸੀਂ ਇਹ ਤਾਂ ਕਹਿੰਦੇ ਹਾਂ ਕਿ ਬਾਬਾ ਦੀਪ ਸਿੰਘ ਬਿਨਾਂ ਸਿਰ ਤੋਂ ਲੜੇ ਨੇ, ਭਾਈ ਮਨੀ ਸਿੰਘ ਨੇ ਬੰਦ ਬੰਦ ਕਟਵਾਇਆ, ਪਰ ਖਾਲਸਾ ਜੀ 40-40 ਸਿੱਖ 6-6 ਮਹੀਨੇ ਦੀਆਂ ਭੁੱਖਾਂ ਦੇ ਮਾਰੇ ਲੜਦੇ ਰਹਿੰਦੇ, ਉਹ ਭੁੱਖਾਂ ਦੇ ਉੱਤੇ ਰਹਿ ਨਹੀਂ ਸਕੀਆਂ। ਇੱਕ ਵਾਰੀ ਕਹਿ ਦਿਓ ਬਾਹਰ, ਜਦੋਂ ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਨਾ ਉਹ ਕਿਹੜੀ ਸ਼ਕਤੀ ਸੀ, ਇੱਕ ਵਾਰੀ ਕਹਿ ਦਿਓ ਬਾਹਰੂ, ਇਹ ਬਹਿਰੂਨੀ ਦੁਨੀਆ ਦੀ ਖੋਜ ਕਰ ਰਹੇ ਨੇ, ਜਹਾਜ਼ ਇਹਨਾਂ ਉਡਾ ਤੇ ਆਕਾਸ਼ ਦੇ ਵਿੱਚ, ਮਿਜ਼ਾਈਲਾਂ ਬਣਾ ਤੀਆਂ, ਐਟਮ ਬੰਬ ਬਣਾ ਤੇ, ਮਾਫ ਕਰਨਾ ਟ੍ਰੇਨਾਂ ਬਣਾ ਤੀਆਂ ਇਹਨਾਂ ਗੁਰੂ ਕਿਸਨ, ਮਿਜ਼ਾਈਲਾਂ ਬਣਾ ਤੀਆਂ। ਜਦੋਂ ਇਹਨਾਂ ਨੂੰ ਇਹ ਪਤਾ ਲੱਗ ਗਿਆ ਨਾ ਵੀ ਹੈ, ਪਤਾ ਤਾਂ ਸਾਨੂੰ ਨਹੀਂ, ਖਾਲਸਾ ਜੀ ਅਸੀਂ ਦੂਜਿਆਂ ਨੂੰ ਕੀ ਦੱਸਣਾ। ਇੱਕ ਵਾਰੀ ਕਹਿ ਦਿਓ ਬਾਹਰੂ, ਇੱਕ ਵਾਰੀ ਫਿਰ ਕਹਿ ਦਿਓ ਬਾਹਰੂ, ਪਤਾ ਤਾਂ ਸਾਨੂੰ ਨਹੀਂ ਹੈ, ਅਸੀਂ ਦੂਜਿਆਂ ਨੂੰ ਕੀ ਦੱਸਣਾ। ਜਦੋਂ ਇਹਨਾਂ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਉਹ ਸ਼ਕਤੀ ਕਿਹੜੀ ਸੀ ਜਿਹਦੇ ਕਰਕੇ ਬਾਬਾ ਦੀਪ ਸਿੰਘ ਬੜਾ ਸਿਰ ਤੋਂ ਲੜਿਆ, ਇੱਕ ਵਾਰੀ ਕਹਿ ਦਿਓ ਬਾਹਰੂ, ਜਿਹਦੇ ਕਰਕੇ ਭਾਈ ਮਨੀ ਸਿੰਘ ਬੰਦ ਬੰਦ ਕੱਟਿਆ ਗਿਆ। ਆਪਾਂ ਕਈ ਦਾ ਸਾਰੇ ਜਾਣੇ ਹਾਂ ਕਿ 40 ਸਿੰਘ, ਮਾਫ ਕਰਨਾ, ਅਨੰਦਪੁਰ ਸਾਹਿਬ ਦੇ, ਮਾਫ ਕਰਨਾ ਕਿਲ੍ਹੇ ਸਮੇਂ ਸਿੱਖ ਭੁੱਖੇ ਲੜਦੇ ਰਹੇ, ਕੁਝ ਬਦਾਵੇ ਲਿਖ ਕੇ ਚਲੇ ਗਏ, ਬਦਾਵੇ ਲਿਖ ਕੇ ਦੇ ਕੇ ਚਲੇ ਗਏ। ਇਸ ਗੱਲ ਦਾ ਪ੍ਰਮਾਣ ਹੈ, ਉਹਨਾਂ ਨੂੰ ਭੁੱਖਾਂ ਨੇ ਜ਼ੋਰ ਪਾ ਦਿੱਤਾ ਸੀ, ਪਰ ਜਿੱਥੇ ਭਾਈ ਦਇਆ ਸਿੰਘ ਵਰਗੇ, ਧਰਮ ਸਿੰਘ ਵਰਗੇ, ਭਾਈ ਮਾਨ ਸਿੰਘ ਵਰਗੇ, ਸੰਗਤ ਸਿੰਘ ਵਰਗੇ, ਸੰਤ ਸਿੰਘ ਵਰਗੇ, ਹੋਰ ਜਿਹੜੇ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਮਕੌਰ ਦੀ ਗੜੀ 'ਚ ਲੜੇ ਨੇ, ਇਹ ਸੱਚ ਆ। ਉੱਥੇ ਭੁੱਖ ਨਹੀਂ ਸੀ ਰਹਿ ਗਈ, ਕਿਉਂਕਿ ਸਿੱਖਾਂ ਨੇ ਕਰਕੇ ਵੇਖ ਲਿਆ ਸੀ ਕਿ ਸੱਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ, ਜਿਨ ਭੁੱਖਾਂ ਸਭ, ਮਾਫ ਕਰਨਾ, ਜਿਨ੍ਹਾਂ ਭੁੱਖਾਂ ਸਭ ਗਵਾਈਆਂ, ਉਹਨਾਂ ਇਹ ਦੇਖ ਲਿਆ ਸੀ ਬਿਨ ਤੁਧ ਹੋਰ ਜੀ ਮੰਗਣਾ, ਬਿਨ ਤੁਧ ਹੋਰ ਜੀ, ਬਿਨ ਤੁਧ ਹੋਰ ਜੀ ਮੰਗਣਾ, ਸਿਰ ਦੁੱਖਾਂ ਕੇ ਦੁੱਖ,
ਉਹਨੇ ਕਰਕੇ ਵੇਖ ਲਿਆ ਸੀ ਦੇ ਨਾਮ ਸੰਤੋਖੀ ਆ ਉਤਰੇ ਮਨ ਦੀ ਦੇ ਨਾਮ ਸੰਤੋਖੀ ਆ ਉਤਰੇ ਮਨ ਦੀ ਭੁੱਖ ਮਾਫ ਕਰਨਾ ਗੁਰੂ ਕੀ ਸੰਗਤ ਜਿਹੜਾ ਧਿਆਨ ਦੇਣਾ ਪਵੇਗਾ ਜਦ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਿਹੜੀ ਸ਼ਕਤੀ ਸੀ ਜਿਹੜੀ ਸ਼ਕਤੀ ਕਰਕੇ ਬਾਬਾ ਦੀਪ ਸਿੰਘ ਲੜਿਆ ਉਹ ਨਾਮ ਦੀ ਸ਼ਕਤੀ ਸੀ ਖਾਲਸਾ ਜੀ ਇੱਕ ਵਾਰੀ ਕਹਿ ਦਿਓ ਵਾਹਿਗੁਰੂ ਉਹ ਨਾਮ ਦੀ ਸ਼ਕਤੀ ਸੀ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਜਾ ਰਿਹਾ ਮਾਫ ਕਰਨਾ ਖਾਲਸਾ ਦੀ ਕਿਹੜੀ ਸ਼ਕਤੀ ਸੀ ਭਾਈ ਸਾਹਿਬ ਨੇ ਸੁੱਖਾਂ ਦੀ ਮਣੀ ਸੁਖਮਣੀ ਸਾਹਿਬ ਦੀ ਬਾਣੀ ਦੇ ਪਾਠ ਸ਼ੁਰੂ ਕਰ ਲਏ ਸਨ ਇੱਕ ਵਾਰੀ ਕਹਿ ਦਿਓ ਵਾਹਿਗੁਰੂ ਉਹਨਾਂ ਕਰਕੇ ਦੇਖ ਲਿਆ ਸੀ ਕਿ ਸੁੱਖ ਇੱਥੇ ਹੈ ਸਿਮਰੋ ਸਿਮਰ ਸਿਮਰ ਸੁੱਖ ਸਿਮਰੋ ਸਿਮਰ ਸਿਮਰ ਸਿਮਰੋ ਸਿਮਰ ਸਿਮਰ ਸੁੱਖ ਪਾਵੋ ਕੱਲ ਕਲੇਸ਼ ਤਨ ਮਹਿ ਮਿਟਾਵੋ ਉਹਨਾਂ ਕਰਕੇ ਦੇਖ ਲਿਆ ਸੀ ਕਿ ਸਿਮਰ ਇੱਥੇ ਹੈ ਸੁੱਖ ਇੱਥੇ ਹੈ ਅਸੀਂ ਕਰਕੇ ਨਹੀਂ ਵੇਖਿਆ ਬੰਦ ਮਾਫ ਕਰ ਬੰਦ ਬੰਦ ਕੱਟਿਆ ਜਾ ਰਿਹਾ ਉਹ ਸੀ ਨਹੀਂ ਕਰ ਰਿਹਾ ਸਾਡੇ ਕੰਡਾ ਲੱਗ ਜੇ ਹਾਏ ਮਰ ਗਿਆ ਚੋਟ ਲੱਗ ਜੇ ਹਾਏ ਹਾਏ ਕਰਦੇ ਹਾਂ ਕਿਸੇ ਦਾ ਪੁੱਤ ਮਰ ਜਾ ਤਾਂ ਮਾਰ ਕੇ ਰੋਂਦਾ ਉਹਨਾਂ ਕਰਕੇ ਵੇਖ ਲਿਆ ਸੀ ਦੁਨੀਆਂ ਦੁਨੀਆਂ ਦੇ ਲੋਕ ਕਹਿੰਦੇ ਸੰਸਾਰ ਦੇ ਪੁੱਤਰਾਂ ਵਰਗਾ ਕੋਈ ਮੇਵਾ ਨਹੀਂ ਇੱਕ ਵਾਰੀ ਕਹਿ ਦਿਓ ਸੰਸਾਰ ਦੇ ਪੁੱਤਰਾਂ ਵਰਗੀ ਦਾਤ ਨਹੀਂ ਭਾਈ ਮਨੀ ਸਿੰਘ ਵਰਗਿਆਂ ਕਰਕੇ ਦੇਖ ਲਿਆ ਸੀ ਭਾਣੇ ਜੇਵੜ ਦਾਤ ਨਾ ਕੋਈ ਭਾਣਾ ਤਿਸੇ ਮਨਾਏ ਦਾ ਭਾਣੇ ਦੇ ਬਰਾਬਰ ਦੁਨੀਆਂ ਤੇ ਕੋਈ ਵੀ ਦਾਤ ਪਰ ਭਾਣਾ ਮੰਨਣਾ ਕਿਹੜਾ ਸੌਖਾ ਸੀ ਮੁੱਕਦੀ ਗੱਲ ਕਿ ਸਾਡਾ ਬੱਚਾ ਬਿਮਾਰ ਹੋਵੇ ਸਾਡਾ ਬੱਚਾ ਬਿਮਾਰ ਹੋਵੇ ਸਾਡੀਆਂ ਤਾਹਾਂ ਨਿਕਲਦੀਆਂ ਬੱਚਾ ਰਾਜੀ ਨਹੀਂ ਹੁੰਦਾ ਕਈ ਦਿਨ ਦੀ ਬਿਮਾਰੀ ਲੰਬੀ ਹੁੰਦੀ ਜਾ ਰਹੀ ਆ ਬੱਚਾ ਮਰ ਜਾਏ ਤਾਂ ਰੋਂਦੇ ਹਾਂ ਪਰ ਭਾਈ ਮਨੀ ਸਿੰਘ 12 ਭਰਾ ਅਤੇ 12 ਦੇ 12 ਹੀ ਸ਼ਹੀਦ 12 ਪੁੱਤਰ ਅਤੇ 12 ਦੇ ਮਾਫ ਕਰਨਾ 10 ਪੁੱਤਰ ਅਤੇ 10 ਦੇ 10 ਹੀ ਸ਼ਹੀਦ ਭਾਈ ਮਨੀ ਸਿੰਘ ਇੱਕ ਐਸਾ ਸ਼ਹੀਦ ਹੈ ਜਿਹਦੇ ਪਰਿਵਾਰ ਦੇ 63 ਜੀ ਸ਼ਹੀਦ ਨੇ 63 ਜੀ ਸ਼ਹੀਦ ਉਹ ਕਿਹੜੀ ਸ਼ਕਤੀ ਸੀ ਉਹ ਕਿਹੜੀ ਸ਼ਕਤੀ ਸੀ ਸਿੱਖ ਮਾਫ ਕਰਨਾ ਜੇ ਜੰਗਾਂ 'ਚ ਨਹੀਂ ਲੜੇ ਫਿਰ ਵੀ ਨੇਤਰਮ ਕਰਦੇ ਸਨ ਇੱਕ ਵਾਰੀ ਕਹਿ ਦਿਓ ਵਾਹਿਗੁਰੂ ਇੱਕ ਵਾਰੀ ਫਿਰ ਕਹਿ ਦਿਓ ਵਾਹਿਗੁਰੂ ਜੰਗਾਂ 'ਚ ਨਹੀਂ ਲੜੇ ਫਿਰ ਵੀ ਨੇਤਨਮ ਕਰਦਾ ਸਨ ਭੁੱਖੇ ਰਹਿੰਦਾ ਸਨ ਫਿਰ ਵੀ ਨੇਤਨਮ ਕਰਦਾ ਸਨ ਖੋਪਰ ਲਾਏ ਜਾ ਰਹੇ ਨੇ ਭਾਈ ਤਾਰੂ ਸਿੰਘ ਦੇ ਉਹ ਫਿਰ ਵੀ ਨਾਮ ਜਪਦੇ ਸਨ ਖਾਲਸਾ ਜੀ ਇੱਕ ਵਾਰੀ ਕਹਿ ਦਿਓ ਵਾਹਿਗੁਰੂ ਇੱਕ ਵਾਰੀ ਫਿਰ ਕਹਿ ਦਿਓ ਵਾਹਿਗੁਰੂ ਐਡੀ ਵੱਡੀ ਸ਼ਕਤੀ ਸਭ ਵਡਿਆਈਆਂ ਨਾਮ ਵਿੱਚ ਸਭ ਵਡਿਆਈਆਂ ਨਾਮ ਵਿੱਚ ਕਿਉਂ ਗੁਰਮੁਖ ਪਾਈਏ ਕਿਉਂ ਗੁਰਮੁਖ ਕਿਉਂ ਗੁਰਮੁਖ ਪਾਈਏ ਪਰ ਜਿਹੜਾ ਧਿਆਨ ਦੇਣ ਵਾਲੀ ਗੱਲ ਆ ਬੰਦ ਬੰਦ ਕੱਟਿਆ ਜਾ ਰਿਹਾ ਕੌਣ ਕਹਿ ਪਾਣੀ ਨੂੰ ਮਾਫ ਕਰਨਾ ਕੌਣ ਕਹਿ ਮੱਛੀ ਨੂੰ ਤੂੰ ਪਾਣੀ ਦਾ ਖਹਿੜਾ ਛੱਡ ਦੇ ਉਹਨੇ ਮਰਨਾ ਉਹਨੇ ਮਰਨਾ ਪਾਣੀ ਨੂੰ ਛੱਡ ਕੇ ਪਾਣੀ ਵਿੱਚ ਰਹਿੰਦੀ ਤਾਂ ਮੱਛੀ ਦਾ ਜੀਵਨ ਹੈ ਸਿੱਖ ਗੁਰੂ ਨਾਲ ਜੁੜਿਆ ਤੇ ਸਿੱਖ ਦਾ ਜੀਵਨ ਹੈ ਮੱਛੀ ਪਾਣੀ ਤੋਂ ਜੁਦਾ ਨਹੀਂ ਹੋਈ ਤੇ ਮੱਛੀ ਮਰੀ ਨਹੀਂ ਸਿੱਖ ਗੁਰੂ ਤੋਂ ਜੁਦਾ ਨਹੀਂ ਹੋਇਆ ਮਾਫ ਕਰਨਾ ਸਿੱਖ ਕਾਣੀ ਕੌਡੀ ਦਾ ਨਹੀਂ ਮਾਫ ਕਰਨਾ ਉਹਨੇ ਚਿਰ ਹੀ ਇਹਦੀ ਕੀਮਤ ਆ ਉਹਨੇ ਚਿਰ ਹੀ ਇਹਦੀ ਵੈਲਿਊ ਆ ਜਿੰਨੇ ਚਿਰ ਗੁਰੂ ਚਰਨਾਂ ਨਾਲ ਜੁੜਿਆ ਰਹਿੰਦਾ ਜੋ ਮੱਛਲੀ ਬਿਨ ਪਾਣੀ ਏ ਉਹ ਸਾਕਤ ਮਰੇ ਪਿਆਸ ਹਰ ਬਿਨ ਮਰੀਏ ਰੇ ਮਨਾ ਜੋ ਬਿਰਥਾ ਜਾਵੇ ਜੋ ਬਿਰਥਾ ਜਾਵੇ ਸਾਸ ਬੰਦ ਬੰਦ ਕੱਟਿਆ ਜਾ ਰਿਹਾ ਅੱਠਵੀਂ ਅਸ਼ਟਪਦੀ ਦੇ ਭੋਗ ਪਾਏ ਸਨ ਸਾਰਾ ਸਰੀਰ ਕੱਟ ਕੇ ਵੱਢ ਕੇ ਟੋਕੇ ਟੋਕਰੇ 'ਚ ਪਾਤਾ ਜਲਾਦ ਨੇ ਕਹਿੰਦੇ ਗਰਦਨ 'ਤੇ ਟੋਕਾ ਮਾਰਿਆ ਅੱਠਵੀਂ ਅਸ਼ਟਪਦੀ ਦੇ ਭੋਗ ਪਾਏ ਸਨ ਮਾਫ ਕਰਨਾ ਗੁਰੂ ਕੀ ਸੰਗਤ 16 ਅਸ਼ਟਪਦੀਆਂ ਪੜ੍ਹਨ ਵਾਲੀਆਂ ਬਾਕੀ ਰਹਿ ਗਈਆਂ ਨੇ 16 ਅਸ਼ਟਪਦੀਆਂ ਦਾ ਪਾਠ ਭਾਈ ਮਨੀ ਸਿੰਘ ਦਾ ਕੱਟੇ ਬੰਦਾ ਬੰਦਾ ਨੇ ਕੀਤਾ ਸੀ ਖਾਲਸਾ ਜੀ ਸੱਚ ਨਾਮ ਆਧਾਰ ਮੇਰਾ ਸੱਚ ਨਾਮ ਆਧਾਰ ਮੇਰਾ
जिन भुखा सब गवाइया मुकदी गल की गुरु की संगत गुरु घर की मर्यादा सी आनंदपुर का तख्त है कीर्तन फिर भी दोवें समय सजदे ने दरबार फिर भी दोवें समय लगते ने गुरु की संगत आनंदपुर छड़ना पै गया अमृत वेले का समा तो दरियाए सरसा के कंडे ते पुजना ते मारे दसवें पातशाह सिंघां नूं कहिंदे प्रेमियो अमृत वेले का समा हो गया रागी सिंघां नूं आख्या कीर्तन शुरू करो सिखां के अमर पिछे तोपां दे पैर आ रहे तोपां दे पैर गुरु साहब कहिंदे पंजवें पातशाह की बाणी भुल गए तुसी पंजवें पातशाह की बाणी भुल गए तुसी गुरु नानक साहब की बाणी भुल गए सुनिया सिद्ध पीर सुरनाथ सुनिया धर तवल आकाश सुनिया दीप लो पताल सुनिया पोए ना सका काल नानक भगता सदा विकास सुनिया दुख पाप का नाश कहते कहते काल भी नहीं नेड़े आ सकता मौत भी नहीं नेड़े आ सकती पंजवें पातशाह की बाणी पढ़ भुल गए तुसी ताती वाव न लागी ताती वाव न लागी पार ब्रह्म सरनाई चौगिरद हमारे राम कार दुख लगे ना भाई भुल गए असली वार का कीर्तन शुरू करो ते चौंकड़े मार के असली वार दे कीर्तन बाणी नू सुनो पर पातशाह कहते गोली ओदे वजूगी जिदा ध्यान गोली वाले जाऊगा कह दो गोली ओदे वजूगी जिदा ध्यान गोली वाल जाऊगा और सजना कल की तर पातशाह ने जो सानू करके दिखाया एक बारी कह दे वाहेगुरु सिख नू क्या ये उपदेश दिता कि हर रंग विच राजी रहिंदा हर रंग विच राजी रहिंदा माफ करना हुक्म रजाई चलना नानक लिखिया इहदे नाल लिखिया तू हुक्म विच रहना मुकदी गल की कीर्तन चल रहा कीर्तन चल रहा मुकदी गल की सिखां दे चौंकड़े लगे मन करके जाप नेत्रां करके गुरु सरूप दा ध्यान कन्ना करके बाणी सरवण करां ने एक कहिंदे सिख ने वेख्या पिछों बंदूकां दे तोपां दे फैर आ रहे ने ओह लगा देखण जिमें देखिया उन्हें उमें तोप का गोला सिर दे विच वज्जा ते खालसा जी सिर उड़ गया एवें नहीं कहा ताती वाओ ना लगे पार ब्रह्म सरनाई चौ गिरद हमारे राम कार दुख लगे ना भाई आसा दी वार आनंदपुर का तख्त उत्थे भी आसा दी वार सिख घोड़िया दे सवार लड़ रहे ने गुरु की संगत फिर भी जाप कर रहे ने इतिहास दे विच आउंदा है आनंदपुर साहब अखंड पाठां दीयां लड़ियां चलदियां रहिंदियां सन कला कला सिख गुरु ग्रंथ साहब मारदा अखंड पाठ कर जांदा सी खालसा जी कला कला सिख गुरु ग्रंथ साहब दे अखंड पाठ साहब दे पाठ दा भोग पा जांदा सी जदों महाराज एक समय जंगा जुदा तू वेले होके सतसंग जी हजूर दखण वल जा रहे ने सिखां बेनती कीती महाराज कि आनंदपुर साहब की पवित्र धरती ते आनंद खंड पाठां दीयां लड़ियां चलदियां रहिंदियां सन पाठ करदे रहिंदे सां हुण की हुक्म है गुरदेव ने आख्या सिखो हुण इंज करो भी एक सिख पंजां पंजां दे जथे बना लो एक सिख सूणी साहिब दा पाठ करो ते बाकी चार सुनो जदों एक भोग पा दे ते दूजा शुरू कर देवे खालसा जी माफ करना अमृत बाणी हर हर तेरी सारे पढ़ो अमृत बाणी हर हर तेरी अमृत बाणी हर हर तेरी सुन सुन होवै परम गत मेरी ते जे सतसंग जी चमकौर दी गड़ी ते जकारा फिर भी बोलिया लड़दे लड़दे हो गया शहीद
ਜਦ ਅਜੀਤ ਪਿਆਰਾ ਉਦੋਂ ਕਲਗੀਆਂ ਵਾਲੇ ਪਾਤਸ਼ਾਹ ਛੱਡਿਆ ਜੰਕਾਰਾ ਪੰਥ ਵਸੇ ਮੈਂ ਉਜੜਾ ਮੈਂ ਮਨ ਚਾਉ ਘਨੇਰਾ ਵਾਹੋ ਵਾਹੋ ਗੋਬਿੰਦ ਸਿੰਘ ਧੰਨ ਤੇਰਾ ਜੀਰਾ। ਪਰ ਵੇਖਣ ਵਾਲੀ ਗੱਲ ਹੈ, ਲੜਾਈ ਰਾਜ ਪਿੱਛੇ ਨਹੀਂ। ਇੱਕ ਵਾਰੀ ਕਹਿ ਦਿਓ ਪਰ ਲੜਾਈ ਕਿਸੇ ਨਿੱਜੀ ਔਰਤ ਪਿੱਛੇ ਨਹੀਂ, ਲੜਾਈ ਕਿਸੇ ਨਿੱਜੀ ਧਨ ਜਾਂ ਜ਼ਮੀਨ ਪਿੱਛੇ ਨਹੀਂ, ਲੜਾਈ ਸਿਰਫ ਇਸ ਗੱਲ ਦੇ ਪਿੱਛੇ ਹੈ। ਮਾਫ ਕਰਨਾ, ਜਿਹੜੇ ਹਿੰਦੂ ਡਰਦੇ ਸਨ, ਬਾਦਸ਼ਾਹ ਔਰੰਗਜ਼ੇਬ ਨੇ ਕਸਮ ਖਾਧੀ ਸੀ ਭਾਰਤ ਦੀ ਧਰਤੀ 'ਤੇ ਦੁਨੀਆਂ ਦੇ ਕਿਸੇ ਧਰਮ ਦਾ ਦੀਵਾ, ਦੁਨੀਆਂ ਦੇ ਕਿਸੇ ਧਰਮ ਦਾ ਦੀਵਾ ਜਗਣ ਨਹੀਂ ਦੇਣਾ। ਪਰ ਮਾਫ ਕਰਨਾ ਸਤਿਸੰਗ ਜੀ, ਗੁਰੂ ਸਾਹਿਬ ਦੀ ਜੰਗ ਸਿਰਫ ਧਰਮ ਬਦਲੇ ਸੀ, ਧਰਮ ਬਦਲੇ। ਬਾਦਸ਼ਾਹ ਔਰੰਗਜ਼ੇਬ ਦੇ ਧਰਮ ਤੋਂ ਡਰਦੇ ਮਾਰੇ ਨਾ, ਧਰਮ ਤੋਂ ਮਾਫ ਕਰ, ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਤੋਂ ਡਰਦੇ ਮਾਰੇ ਬਹੁਤੀ ਹਿੰਦੂ ਜਨਤਾ ਮੁਸਲਮਾਨ ਹੁੰਦੀ ਜਾ ਰਹੀ ਸੀ। ਪਰ ਇੱਧਰ ਮੇਰੇ ਪਾਤਸ਼ਾਹ ਨੇ ਕਿਹਾ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਸੂਰਾ ਸੋ ਪਹਿਚਾਨੀ ਹੈ। ਸਾਰੇ ਪੜੋ, ਸੂਰਾ ਸੋ ਪਹਿਚਾਨੀ ਹੈ, ਸੂਰਾ ਸੋ ਪਹਿਚਾਨੀ ਹੈ, ਜੋ ਲੜੈ ਦੀਨ ਕੇ ਖੇਤ, ਜੋ ਲੜੈ ਦੀਨ ਕੇ, ਜੋ ਲੜੈ ਦੀਨ ਕੇ ਖੇਤ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛੱਡੈ ਖੇਤ ਗਗਨ ਦ ਮਾਮਾ ਬਾਜਿਓ, ਪਰਿਓ ਨਿਸਾਨੇ ਘਾਓ, ਖੇ ਜੋ ਮੰਡਿਓ ਸੂਰਮਾ, ਅਬ ਜੂਜਨ ਕੋ ਦਾਓ। ਮੇਰੇ ਪਾਤਸ਼ਾਹ ਕਹਿੰਦੇ ਪਹਿਲਾ ਮਰਨ ਕਬੂਰ, ਪਹਿਲਾ ਮਰਨ ਕਬੀਰ ਸਭ ਕਹਿੰਦੇ ਕਬੀਰ, ਮੋਹੇ ਮਰਨੇ ਕਾ ਚਾਓ ਹੈ, ਮੋਹੇ ਮਰਨੇ ਕਾ, ਮੋਹੇ ਮਰਨੇ ਕਾ ਚਾਓ ਹੈ, ਮਰੋ ਤੁਹਾਰ ਕਾ ਦੁਆਰ, ਮਾਤਰ ਪੁੱਛੈ ਕੌਣ ਹੈ, ਪਰ ਹਮਾਰੇ ਬਾਰ। ਗੁਰੂ ਸਾਹਿਬ ਦੇ ਸਿੱਖ ਇਸੇ ਗੱਲ ਨੂੰ ਮੁੱਖ ਰੱਖ ਕੇ ਜੰਗ ਦੇ ਮੈਦਾਨ 'ਚ ਲੜਦੇ ਸੀ। ਜਿੰਦ ਹਰੀ ਦੇ ਦੁਬਾਰੇ ਨਿਕਲੇ ਸਿੱਧੇ ਜਾਈਏ ਸੱਚ ਖੰਡੂ ਨੂੰ, ਹਰੀ ਦੇ ਦੁਬਾਰੇ ਨਿਕਲੇ ਸਿੱਧੇ ਜਾਈਏ ਸੱਚ ਖੰਡੂ ਨੂੰ, ਸੱਚ ਖੰਡੂ ਨੂੰ ਹਰੀ ਦੇ ਦੁਬਾਰੇ ਨਿਕਲੇ ਸਿੱਧੇ ਜਾਈਏ ਸੱਚ ਖੰਡੂ ਨੂੰ। ਮੇਰੇ ਪਿਆਰੇ ਸਿੱਧੇ ਜਾਈਏ ਸੱਚ ਖੰਡੂ ਨੂੰ, ਪਿਆਰੇ ਜੀ ਸਿੱਧੇ ਜਾਈਏ ਸੱਚ ਖੰਡੂ ਨੂੰ। ਸਿੱਧੇ ਜਾਈਏ ਸੱਚ ਖੰਡੂ ਨੂੰ ਜੀ, ਬਾਬਾ ਬਾਬਾ ਸਿੱਧੇ ਜਾਈਏ ਸੱਚ ਖੰਡੂ ਨੂੰ।
सजाइए लाचे खंड जिंद खरीदे दुबारे निकले सजाइए लाचे खंड मरने का चाहो है मर मार के द्वार बादल पूछे कौन है असि घर के काम बड़े चाह करते हैं माफ करना बच्चे बच्चियों दी शादियां बड़े चाह करते हैं कि साडा दुनिया च कोई सत्कार बदे चार पैसों बदले असि दिन रात चाह ना एक काम करते हैं माफ करना गुरु के संगत गुरु के सिख जब पुरातन सिखा का जीवन पढ़िए जिन्हें किसी के घरे को बच्चा जन्म लेंदा ना जदों किसी का बच्चा शहीद हो जाता धर्म तो जान कुर्बान कर जाता कहते पुरातन सिख ना वधाइया देन जाते हो भरावा तू कि भागा वाला ओए ओ तेरा पुत धर्म दे लेखे लग गया तेरा पुत धर्म ले शहीद हो गया इथे महाराज ने जिहड़ी सूरमे दी गल कीती ना जाको हर रंग लागो इस युग में सो कहियत है सूरा आत्म चिड़े सगल वस पाके जाता सतगुरु पूरा किसा कोल शरीरक बल होवे कोई किसे मैच दा ना प्लेयर होवे तो दुनिया दे लोकी कहिंदे फलाना बंदा बड़ा सूरमा है फलाना पहलवान बड़ा सूरमा पर पातशाह कहिंदे नहीं सूरा ओ है जिन्हों वाहे परमेश्वर दे नाम दा रंग लगे है ते जिन्हों परमेश्वर दे नाम दा रंग लगे है ओ सूरमा नाम जपना धर्म है सगल धर्म है श्रेष्ठ धर्म हर को नाम जप निर्मल करन कर्म फिर महाराज कहते नाम जपना चंगे कर्म करने सब तो वड़ा धर्म है फिर समा आउण तां गुरु दा सिख अपने धर्म लई शहीद हुंदा धर्म लई सूरा सो पछानी है सूर है दीन के कदे पढ़ के देखो लाहौर तक सूर दिया जेलां दा जिक्र साडियां मावां ते भैणां दे बच्चियां दे टुकड़े कर करके गलां विच हार पाए गए जे कोई मां जां भैण गर्भवती हुंदी ओहदी पिट्ठ दे थले इक पत्थर रख के इह शक्ति कादी सी भई प्राप्त मन को तोहरिया खूब मिलने की अबर काज तेरे किले न काम मिल हद पंग तू पाज केवल नाम सरंजाम लाग भवजल तरन का जन्म बिरथा जात रंग माया कै जप तप संजम धर्म कमाया सेवा साधना ਓ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸ਼ਰਮਾ ਜੇ ਕੋਈ ਮਾਂ ਜਾਂ ਭੈਣ ਗਰਭਵਤੀ ਹੁੰਦੀ ਇੱਕ ਪੱਥਰ ਉਹਦੇ ਪੇੜ ਥੱਲੇ ਰੱਖ ਕੇ ਦੂਜਾ ਪੱਥਰ ਪੇੜ ਤੇ ਮਾਰ ਕੇ ਪੇੜ ਦੇ ਬੱਚੇ ਨੂੰ ਪੇਟ ਦੀ ਖਤਮ ਕਰ ਦਿੱਤਾ ਜਾਂਦਾ ਰਿਹਾ ਜਦੋਂ ਸਾਡੀਆਂ ਮਾਵਾਂ ਤੇ ਭੈਣਾਂ ਦੇ ਬੱਚਿਆਂ ਦੇ ਨਾ कर करके माफ करना दे झोड़ियां दे विच पाए गए ना जिवें आपां देख लैंदे आ लैंदियां ना गुरु गोबिंद सिंह दा मिशन
ਕੀ ਧਰ ਪਾਛਾ ਦਾ ਮਿਸ਼ਨ ਉਹ ਸਿੱਖਾ ਕਿਸੇ ਵੀ ਰੰਗ ਤੇ ਰਹਿ ਤੇਰਾ ਸਿਰ ਤੇ ਜਾਰਾ ਚੱਲਦਾ ਤੇ ਤੂੰ ਜੇ ਚਰਖੜੀਆਂ ਤੇ ਚੜ ਰਿਹਾ ਜਦ ਤੇਰਾ ਬੰਧ ਬੰਧ ਕੱਟਿਆ ਜਾ ਰਿਹਾ ਮਾਫ ਕਰਨਾ ਚਾਹ ਤੇਰਾ ਖੋਪਰ ਲੈ ਰਿਹਾ ਚਾਹ ਤੂੰ ਬਿਨਾ ਸਿਰ ਤੇਰਾ ਸਿਰ ਲੈ ਰਿਹਾ ਜੰਗ ਦੇ ਮੈਦਾਨ ਚ ਗੁਰੂ ਗੋਬਿੰਦ ਸਿੰਘ ਦਾ ਮਿਸ਼ਨ ਹੈ ਤੂੰ ਹਰ ਰੰਗ ਦੇ ਵਿੱਚ ਸੰਗਤ ਮੈਂ ਅਰਦਾਸ ਕਰੋ ਸਭ ਸੰਗਤ ਮੈਂ ਅਰਦਾਸ ਕਰੋ ਸਭ ਸੰਗਤ ਮੈਂ ਅਰ ਸਭ ਸੰਗਤ ਮੈਂ ਅਰਦਾਸ ਕਰੋ ਸੰਗਤ ਮੈਂ ਅਰਦਾਸ ਕਰੋ ਸਭ ਸੰਗਤ ਮੈਂ ਅਰ ਕਰਦਾ ਖਾਲਸਾ ਜੀ ਮਾਫ ਕਰਨਾ ਖਾਲਸਾ ਜੀ ਮਾਵਾਂ ਤੇ ਭੈਣਾਂ ਦੇ ਬੱਚਿਆਂ ਦੇ ਜਦੋਂ ਟੁਕੜੇ ਕਰ ਕਰਕੇ ਝੋਲੀਆਂ ਚ ਪਾਏ ਗਏ ਸਾਡੀਆਂ ਮਾਵਾਂ ਤੇ ਭੈਣਾਂ ਨੇ ਆਪਣੇ ਬੱਚਿਆਂ ਨੂੰ ਝੋਲੀਆਂ ਚ ਪਾ ਕੇ ਮੱਥੇ ਨੂੰ ਲਾਉਂਦੇ ਜਿਵੇਂ ਅਸੀਂ ਦੇਖ ਲੈਂਦੇ ਹਾਂ ਨਾ ਗੁਰੂ ਘਰੋਂ ਦੋਵਾਂ ਹੱਥਾਂ ਤੇ ਦੇਖ ਮੱਥੇ ਨੂੰ ਲਾਉਂਦੇ ਆ ਸਾਡੀਆਂ ਮਾਵਾਂ ਤੇ ਭੈਣਾਂ ਨੇ ਆਖਿਆ ਸੀ ਕਲਗੀਆਂ ਵਾਲਿਆ ਤੇ ਬੱਚੇ ਕਿੰਨੇ ਲੱਕੀ ਨੇ ਇਹ ਬੱਚੇ ਕਿੰਨੇ ਕਰਮਾਂ ਵਾਲੇ ਨੇ ਭਾਗਾਂ ਵਾਲੇ ਨੇ ਇਹ ਜੰਮ ਦੇ ਧਰਮ ਦੇ ਲੇਖੇ ਲੱਗ ਗਿਆ ਇਹ ਜੰਮ ਦੇ ਧਰਮ ਦੇ ਲੇਖੇ ਲੱਗ ਗਿਆ ਹੋ ਸਕਦਾ ਇਹ ਵੱਡੇ ਹੋ ਕੇ ਕੁਰਾਏ ਪੈ ਜਾਂਦੇ ਉਹ ਕਲਗੀਆਂ ਵਾਲਿਆ ਇਹ ਬੱਚੇ ਤਾਂ ਕਰਮਾਂ ਵਾਲਾ ਹੀ ਨੇ ਬੱਚੇ ਧਨ ਨੇ ਜਿਹੜਾ ਸਾਡੀ ਕੁੱਖ ਤੇ ਸਾਡੇ ਦੁੱਧ ਨੂੰ ਸਪਲਾਈ ਕਰ ਗਏ ਨੇ ਖਾਲਸਾ ਜੀ ਸਾਹਿਬਜ਼ਾਦਿਆਂ ਸਰਹੰਦ ਦੀ ਖੂਨੀ ਦੁਆਰ ਚਾਖਿਆ ਸੀ ਜਦੋਂ ਚਣੇ ਜਾਣੇ ਸਨ ਸੂਬੇ ਵਜੀਦ ਖਾਨ ਨੇ ਆਖਿਆ ਸੀ ਸਮਾਂ ਥੋੜਾ ਗੱਲ ਸਿਰਫ ਨਾਮਤ ਚੱਲ ਰਹੀ ਹੈ ਜੀ ਜਿੱਥੇ ਭਗਤੀ ਉੱਥੇ ਸ਼ਕਤੀ ਆ ਭਗਤਾਂ
ਵਿੱਚ ਤੂੰ ਵਰਤਦਾ ਪਤੀ ਹੂੰ ਤੂੰ ਜਾਤਾ ਰੱਬ ਭਗਤਾਂ ਚ ਵਸਦਾ ਵਸਦਾ ਰੱਬ ਦੇ ਭਗਤਾਂ ਨੇ ਉਹਨੂੰ ਭਗਤੀ ਕਰਕੇ ਜਾਣੀ ਹੈ ਖਾਣੇ ਆਖਿਆ ਜੀ ਬੱਚਿਓ ਐਵੇਂ ਜ਼ਿੰਦਗੀ ਨਾ ਗਵਾਓ ਚੰਨ ਬੜਾ ਮੌਲਕ ਆ ਵੱਡੇ ਹੁਣ ਤਾਂ ਤੁਹਾਡੀਆਂ ਸ਼ਾਦੀਆਂ ਸ਼ਾਹੀ ਘਰਾਣਿਆਂ ਵਿੱਚ ਕੀਤੀਆਂ ਜਾਣਗੀਆਂ ਤੁਹਾਨੂੰ ਬਾਦਸ਼ਾਹੀਆਂ ਦਿੱਤੀਆਂ ਜਾਣਗੀਆਂ ਵਜ਼ੀਰੀਆਂ ਦਿੱਤੀਆਂ ਜਾਣਗੀਆਂ ਤੁਹਾਡੇ ਨਾਂ ਤੇ ਜਗੀਰਾਂ ਲਵਾਈਆਂ ਜਾਣਗੀਆਂ ਛੋਟੀਆਂ ਜਿੰਦਾ ਵੱਡੇ ਸਾਕੇ ਸਾਹਿਬਜ਼ਾਦੇ ਆਖਿਆ ਤੂੰ ਸਾਨੂੰ ਕਾਹਦਾ ਲਾਲਚ ਦਿੰਦਾ ਅਸੀਂ ਧਰਮ ਨਹੀਂ ਸੂਬਿਆ ਛੱਡਣਾ ਭਾਵੇਂ ਦੇ ਦੇ ਬਾਦਸ਼ਾਹੀਆਂ ਅਸਾਂ ਧਰਮ ਨਹੀਂ ਸੂਬਿਆ ਛੱਡਣਾ ਉਹ ਭਾਵੇਂ ਦੇ ਦੇ ਬਾਦਸ਼ਾਹੀਆਂ ਧਰਮ ਨਹੀਂ ਸੂਬਿਆ ਛੱਡਣਾ ਭਾਵੇਂ ਦੇ ਦੇ ਬਾਦਸ਼ਾਹੀਆਂ ਤਖਤ ਵੀ ਹੈ ਇਹ ਮਾਛੀ ਵਾਲੇ ਦਾ ਜੰਗਲ ਵੀ ਹੈ ਇਹ ਹਰਿਮੰਦਰ ਸਾਹਿਬ ਦੀ ਸਹਿਜਾ ਵੀ ਆ ਇਹ ਲਾਹੌਰ ਦੀਆਂ ਤੱਤੀਆਂ ਤਵੀਆਂ ਵੀ ਨੇ ਮਨ ਕਰਨ ਸੱਜਣਾ ਵਿਚਾਰ ਇਸ਼ਾਰੇ ਮਾਤਰ ਹੋ ਰਹੀ ਹੈ ਵਿਚਾਰ ਇੰਨੀ ਕਿ ਚੱਲ ਇੰਨੀ ਕਿ ਗੱਲ ਅੱਜ ਦੀ ਸਾਰੀ ਗੁਰੂ ਗੋਬਿੰਦ ਸਿੰਘ ਨੇ ਐਸਾ ਸਿੱਖ ਬਣਾਇਆ ਆਹ
महाराज जी हां तत्ती तवी ते बैठे ने पर मुख तो एक मध्यम मध्यम आवाज निकलती धीमी धीमी आवाज हेरा किया मीठा लगे हर आम पदार्थ माफ करना चंदू ने आख्या सी आ गुरु अर्जन दे महाराज गल नहीं किसी जेकर तुसी मेरी लड़की का रिश्ता ले लेंदे अज तत्तियां तवियां ते तुहानू बहना ना पैंदा हजूर दा सीस दा केस खोल दिता गया ओ कैसा समा होगा केसां विच सड़दी बलदी मचदी रेत दे कड़छे भर भर के पाए जा रहे ने धन गुरु अर्जन देव महाराज लिखते ना जेकर गुरु अर्जन लिखते ना जेकर पानी नू किसने पढ़ना सी पानी नू किसने सिर बली ते किस्त कौने सी पिण सिर ते किसने सिर ते किसने लड़ना सी कंधा विच किसने खड़ना सी ते गां विच किसने करना सी पंजवें पातशाह ने आख्या चंदू तू तत्ती तवी दे नेड़े नहीं आया मैं करना तेरे मन च दुबता दराज ते भांबड़ मच रहे ने तेरा मन तप रहा है सड़ रहा है ईरखा दी अग च भुज रहा है साढ़े वाल तक होए असी तत्ती तवी ते बैठे आनंद महसूस करते हैं जेड़ा सानू कदे श्री हरिमंदर साहब की सहजा ने मिलया करता सी चंदू चंदन चंदन की लकड़ी भी ठंडी होंदी है चाननी रात भी ठंडी होंदी है सर्दी पैरी सर्दियां दे दिन तो होंदे ठंडे ने चंदू चंदन की लकड़ी चाननी रात ते सर्दियां दे दिन ठंडा होंदा है ए मन दी तपश नू नहीं मिटा सकदा दूर नहीं कर सकदा मन दी तपश ते चंदू फिर गल उत्थे आ गई शीतल थी वे नानका शीतल थी वे नानका शीतल थी वे पर बड़ो शीतल थी वे नानका शीतल थी वे नानका शीतल थी वे
ਰੱਤਾ
ਸੀਨਾ ਪੀੜ ਤੈਨੂੰ ਹੋਈ ਹੀਰਿਆ ਰਤਨਾ ਪੀੜ ਤੈਨੂੰ ਹੋਈ ਹੀਰਿਆ ਭਾਈ ਮਨੀ ਸਿੰਘ ਪੰਦ ਪੰਦ ਜਦੂ ਤੇਰਾ ਜਿਆ ਕੱਟਿਆ ਪੰਦ ਪੰਦ ਜਦੂ ਤੇਰਾ ਜਿਆ ਕੱਟਿਆ ਉਹ ਰੱਬ ਨੇ ਵੀ ਸਿਰ ਉਹ ਤੂੰ ਨੀਵਾ ਸੱਟਿਆ ਰੱਬ ਨੇ ਵੀ ਸਿਰ ਤੇਰੀ ਕੁਰਬਾਨੀ ਦੀ ਤੇਰੀ ਕੁਰਬਾਨੀ ਦੀ ਦੁਹਾਈ ਖਾਲਸਾ ਤਨ ਤਨ ਤੇਰੀ ਹੈ ਭਾਈ ਖਾਲਸਾ ਸਖ ਬਣਾਉਣਾ ਸੀ ਚਲਦਾ ਗਿਆ ਸਮਾਂ ਅੱਗੇ ਨਹੀਂ ਦੇ ਰਿਹਾ ਗੱਡੀਆਂ ਥੱਲੇ ਚੂਰ ਚੂਰ ਕੀਤਾ ਗਿਆ ਮੁਲਤਾਨ ਦਾ ਕਿਲਾ ਜਦੋਂ ਸ਼ੇਰੇ ਪੰਜਾਬ ਨੇ ਟੁੱਲਦਾ ਦਾ ਖੂਨ ਚ ਖੇਤਾਂ ਦਾ ਟੁੱਲਦਾ ਜਾ ਖੂਨ ਸ਼ਹੀਦਾਂ ਦਾ ਟੁੱਲਦਾ ਜਾ ਤੀਰ ਬਦਲਦੀ ਕੌਮ ਦੀ ਤਾਜਾ ਖੂਨ ਸ਼ਹੀਦਾਂ ਦਾ ਟੁੱਲਦਾ ਜਾ ਖੂਨ ਸ਼ਹੀਦਾਂ ਦਾ ਤਸਵੀਰ ਬਦਲਦੀ ਕੌਮ ਦੀ ਤਸਵੀਰ ਬਦਲਦੀ ਕੌਮ ਦੀ ਤਸਵੀਰ ਬਾਬਾ ਫਤਿਹ ਸਿੰਘ ਬਾਬਾ ਜ਼ੋਰਾਵਰ ਸਿੰਘ ਆਸਾਂ ਦੇ ਦੀਵੇ ਜਗ ਪੈਂਦੇ ਆਸਾਂ ਦੇ ਦੀਵੇ ਆਹ
छक बनाना सी मुल्तान रखने समय कहते ने तोप का पहिया उड़ गया जड़ी तोप दे विच फैर हो रहा सी उस तोप तोप का एक पहिया मुगलां दे भी तोप दे फैर ना उड़ गया एक पासों पुंजे जमीन ते जा लगी एहो जे सिख बनाउणे सन गुरु साहब ने कहिंदे ने सिखां दी लैण लगी है एक जिस पासों पहिया टुटिया सी उस पहिये दी यू नो वेरी वैल ओड़ी राड सी जिहदे विच पहिया फसिया हुंदा लोहे दी ओनू गर्दन ते रखदे सन ਉਹਦਾ ਇੱਕ ਗੋਲਾ ਨਿਕਲਦਾ ਸੀ ਇੱਕ ਸਿੱਖ ਦਾ ਸਿਰ ਉੱਡਦਾ ਸੀ ਖਾਲਸਾ ਜੀ 100 ਸਿੱਖਾਂ ਦੇ ਸਿਰ ਉੱਡੇ ਕਾਦਰ ਸੱਜਣਾ ਤਾਂ ਤੱਤੀਆਂ ਤਵੀਆਂ ਦੇ ਬਹਿ ਕੇ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਇਹਦਾ ਸਿਰਾਂ ਤੇ ਆਰੇ ਚੱਲਦੇ ਗਏ ਇਹਨੇ ਆਪਣਾ ਰਾਹ ਨਹੀਂ ਛੱਡਿਆ ਇਹਨੂੰ ਦੇਗਾਂ ਚ ਕੱਢਣਾ ਪਿਆ ਰੂਈ ਚ ਸੜਨਾ ਪਿਆ ਇਹਨਾਂ ਨੂੰ ਚਰਖੜੀਆਂ ਤੇ ਚੜਨਾ ਪਿਆ ਮਾਫ ਕਰਨਾ ਇੱਕ ਦਿਨ 1699 ਦੀ ਵਿਸਾਖੀ ਵਾਲੇ ਦਿਨ ਖੰਡੇ ਬੱਟ ਦੇ ਅਮਰ ਦੀ ਪੌ ਲੈ ਕੇ ਇਹ ਆਪਣੇ ਮੰਜ਼ਲੇ ਮਕਸੂਦ ਵੱਲ ਵਧਦੀ ਗਈ ਪਰ ਇਹਨੇ ਆਪਣਾ ਰਾਹ ਨਾ ਛੱਡਿਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਦੇ ਸਮਾਂ ਬਣਿਆ ਵਿਚਾਰ ਕਰਾਂਗੇ ਮੇਰੇ ਚੋਜੀ ਪ੍ਰੀਤਮ ਦੀ 4.5 ਸਾਲ ਦੀ ਉਮਰ ਆ 4 ਸਾਲ ਦੀ ਆਪਾਂ ਕੰਗਣਾ ਦੀ ਗੱਲ ਕਰਦੇ ਹਾਂ ਮੇਰੇ ਪਾਤਸ਼ਾਹ ਕਿੱਥੇ ਚਾਹੁੰਦੇ ਸਨ ਜਿਨ੍ਹਾਂ ਹੱਥਾਂ ਨੇ ਅਮਰ ਦਾ ਬਾਟਾ ਤਿਆਰ ਕਰਨਾ ਜਿਨ੍ਹਾਂ ਹੱਥਾਂ ਨੇ ਖੰਡੇ ਖੜਕਾਉਣੇ ਨੇ ਜਿਨ੍ਹਾਂ ਹੱਥਾਂ 'ਚੋਂ ਨਿਕਲੇ ਤੀਰ ਜ਼ਾਲਮ ਜਰਵਾਣਿਆਂ ਦੀ ਛਾਤੀ ਨੂੰ ਪਾੜ ਕੇ ਪਾਰ ਹੋਣੇ ਨੇ ਉਹਨਾਂ ਹੱਥਾਂ ਦੇ ਉੱਤੇ ਸੋਨੇ ਦੇ ਹੀਰੇ ਦੇ ਲਾਲਾਂ ਨਾਲ ਜੜਦ ਕੰਗਣਾਂ ਦੀਆਂ ਜੰਜੀਰਾਂ ਵੱਜਣ ਸਮਾਂ ਆਗਿਆ ਨਹੀਂ ਦੇ ਰਿਹਾ ਦਰਿਆਏ ਗੰਗਾ ਵਿੱਚ ਚੋਜੀ ਪ੍ਰੀਤਮ ਨੇ ਇੱਕ ਦਿਨ ਖੱਬੇ ਹੱਥ ਦਾ ਕੰਗਣ ਉਤਾਰ ਕੇ ਦਰਿਆ ਵੀ ਸੁੱਟ ਦਿੱਤਾ ਹਜ਼ੂਰ ਦੀ ਉਮਰ ਦਹਾਣੀ ਬੱਚਿਆਂ ਨੇ ਮਾਤਾ ਗੁਜਰੀ ਜੀ ਨੂੰ ਆਖਿਆ ਤੁਹਾਡੇ ਲਾਲ ਨੇ ਉਹ ਕੰਗਣ ਉਤਾਰ ਕੇ ਦਰਿਆ ਗੰਗਾ ਸੁੱਟ ਦਿੱਤਾ ਮਾਤਾ ਜੀ ਜਾਨ ਤੋਂ ਵੱਧ ਪਿਆਰ ਕਰਦੇ ਸਨ ਟੋਬੇ ਲੈ ਇੱਕ ਹੱਥ ਨਾਲ ਗੋਬਿੰਦ ਰਾਏ ਜੀ ਨੂੰ ਖੱਬੇ ਹੱਥ ਨਾਲ ਫੜ ਕੇ ਆਖਿਆ ਬੇਟਾ ਕੰਗਣ ਬੜਾ ਕੀਮਤੀ ਸੀ ਕਿੱਥੇ ਸੁੱਟਿਆ ਚੱਲ ਇਹਨਾਂ ਟੋਬਿਆਂ ਪਾਸੋਂ ਮੈਂ ਬਾਹਰ ਕਢਵਾ ਲਵਾਂ ਮਹਾਰਾਜ ਹੱਥ ਬਚਾ ਕੇ ਨਾ ਅੱਖ ਬਚਾ ਕੇ ਸਜੇ ਹੱਥ ਦਾ ਕੰਗਣ ਲਾ ਰਹੇ ਨੇ ਦਰਿਆਏ ਗੰਗਾ ਦੇ ਕੰਗਣ ਕੰਢੇ ਤੇ ਜਾ ਕੇ ਆਖਿਆ ਚਲਾ ਕੇ ਮਾਰਿਆ ਕੰਗਣ ਮਾਤਾ ਪਹਿਲਾਂ ਇੱਥੇ ਸੱਟਿਆ ਤੇ ਦੂਜਾ ਆ ਸੱਟਿਆ ਇੱਥੇ ਕਰਕੇ ਸੱਟਿਆ ਸੀ ਮਾਂ ਨੇ ਆਖਿਆ ਬੇਟਾ ਕਿਤਾ ਛੋਟੇ ਹੁੰਦੇ ਪੜਿਆ ਕਰਦੇ ਸਾਂ ਬੇਟਾ ਤੂੰ ਤੇ ਸਾਨੂੰ ਜਾੜ ਕੇ ਛੱਡੇਗਾ ਮਾਂ ਤੇਰਾ ਬਚਨ ਸੱਤ ਹੋਵੇ ਮਾਂ ਤੇਰਾ ਬਚਨ ਪਰਪੂਤ ਪਰਿਪੂਤ ਹੋਵੇ ਮਾਂ ਜਦੋਂ ਨਵਾਂ ਘਰ ਬਣਾਉਣਾ ਹੋਵੇ ਤੇ ਫਿਰ ਪੁਰਾਣਾ ਢਾਣੇ ਪੈਂਦਾ ਨਾ ਮਾਤਾ ਇੱਕ ਦਿਨ ਘਰ ਟੱਠੇਗਾ ਫਿਰ ਟੱਠੇ ਇੱਕ ਦਿਨ ਘਰ ਟੱਠੇਗਾ ਇਹ ਢਹਿ ਕੇ ਹੀ ਰਹਿਣਾ
ऐसा फिर वसेगा ना किसे तू टठेगा ना टहना पढ़िया कर दे मां तू एक कंगन की गल कर दी है कंगन गुवाया नहीं सरना कंगन गुवाया नहीं सरना एक कंगन गुवाया एक कंगन गुवाया नहीं सरना कंगन गुवाया नहीं सरना एक कंगन गुवाया उजड़ के ऐसा बसेगा ना जठेगा ना टहना है उजड़ के ऐसा बसेगा ना जठेगा ना टहना है महफल खुशियां दी लगदी सी खिड़दे सी प्यार खुशी खिड़दे सी फुल खुशी दे कुदरत भी हसदी सी एकदम फुल खुशी दे संगते एक दिन फुल खुशी दे संगते बन के अंगियार जी संसा दे कंडे बिछड़िया सारा परिवार जी संसा दे कंडे बिछड़िया सारे पढ़ो चुपके चुपके हौली हौली चुपके चुपके सारे पढ़ो चुपके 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 समा खेड कोई चाल गया समा खेड कोई समा खेड कोई ना बाजरिया ना बाजरिया ना गोल गुरां दे राजरिया कई कहते ने सिखां च फुट पड़ी है फुट तो शुरू तो रही गुरु नानक दे समय गुरता गुरगद्दी देन समय फुट रही गुरु अंगद दे मर दे पुत्र दादू बादू ने गुरु अमरदास जी ते लत मारी फुट रही पंजवे पातशाह दा वड्डा भरा प्रसी चंद तत्तियां तवियां ते बिठाउण वास्ते चला गया गुरु तेग बहादुर मार दे भाईचारे दे लोक भाई गद्दियां ला के बह गए एक बारी कह दे वाहेगुरु
ਕਰਕੇ ਖਾਲਸਾ ਦੇ ਈਰਖਾ ਕਰਨ ਵਾਲਾ ਬੰਦਾ ਸਰਬੱਤ ਦਾ ਭਲਾ ਮੰਗਣ ਵਾਲੇ ਦੀ ਕਦੀ ਰੀਸ ਨਹੀਂ ਕਰ ਸਕਿਆ ਕਰਦਾ। ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਪਾਤਸ਼ਾਹ ਦਾ ਮਿਸ਼ਨ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਮਾਂ ਆਗਿਆ ਨਹੀਂ ਦਿੰਦਾ ਜੀ। ਗੁਰੂ ਗੋਬਿੰਦ ਸਿੰਘ ਜੀ ਧੰਨ, ਗੁਰੂ ਗੋਬਿੰਦ ਸਿੰਘ ਜੀ ਧੰਨ, ਗੁਰੂ ਗੋਬਿੰਦ ਹੱਕ ਹੱਕ ਆਦੇਸ਼, ਗੁਰੂ ਗੋਬਿੰਦ ਸਿੰਘ ਜੀ ਹੱਕ ਹੱਕ ਆਦੇਸ਼, ਗੁਰੂ ਗੋਬਿੰਦ ਸਿੰਘ ਜੀ ਹੱਕ ਹੱਕ ਆਦੇਸ਼। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ ਧੰਨ, ਗੁਰੂ ਗੋਬਿੰਦ। ਤਾਂ ਤੇ ਸਮਾਂ ਆਗਿਆ ਨਹੀਂ ਦਿੰਦਾ। ਕੱਲ ਨੂੰ ਮਾਘੀ ਦਾ ਤਿਉਹਾੜਾ ਹੈ, ਤਿਉਹਾਰ ਵੀ ਅਸੀਂ ਕਹਿ ਦਿੰਦੇ ਹਾਂ। ਜਿੱਦਣ ਖਾਲਸੇ ਨੇ ਆਪਣੀ ਟੁੱਟੀ ਗੰਢੀ ਸੀ, ਸਾਰੇ ਹੁੰਮ ਹੁਮਾ ਕੇ ਆਓ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਪਰਿਵਾਰਾਂ ਦੇ ਪਰਿਵਾਰ ਆਓ, ਉਹਨਾਂ ਅਮਰ ਸ਼ਹੀਦਾਂ ਦੀ ਯਾਦ ਵਿੱਚ ਅੱਖਰ 28 ਸਨ ਲਿਖੇ ਕਾਲੀ ਸ਼ਾਹੀ ਨੰਗੇ, ਪਰ ਜਦੋਂ ਮਿਟਾਉਣੇ ਪੈ ਜਾਨਾਂ 'ਤੇ ਖੇਡ ਕੇ ਮਿਟਾਉਣੇ ਪੈ। ਬੜੀਆਂ ਬੜੀਆਂ ਬਖਸ਼ਿਸ਼ਾਂ ਕੀਤੀਆਂ। ਅੱਜ ਪੰਜਾਬ ਮੁਕਤਸਰ ਦੀ ਪਵਿੱਤਰ ਧਰਤੀ 'ਤੇ ਲੱਖਾਂ ਹੀ ਸੰਗਤਾਂ ਦਾ ਇਕੱਠ ਹੈ, ਜਿੱਥੇ ਲੋਕ ਮਾਘੀ ਦਾ ਇਸ਼ਨਾਨ ਕਰਨਾ ਸਤਸੰਗ ਬੜਾ ਵੱਡਾ ਪੁੰਨ ਸਮਝਦੇ ਨੇ। ਕਈ ਕਹਿੰਦੇ ਨੇ ਮਾਘੀ ਨਹਾਉਣੀ, ਵੈਸੇ ਤਾਂ ਗੁਰੂ ਦੇ ਸਿੱਖ ਦੀ ਰੋਜ਼ ਹੀ ਮਾਘੀ ਹੈ, ਜਿਹੜਾ ਰੋਜ਼ ਅੰਮ੍ਰਿਤ ਵੇਲੇ ਇਸ਼ਨਾਨ ਕਰਦਾ। ਪਰ ਇੰਡੀਆ ਦੇ ਵਿੱਚ ਪੰਜਾਬ ਦੇ ਰਹਿਣ ਵਾਲੇ ਲੋਕ ਅੰਮ੍ਰਿਤ ਵੇਲੇ ਉੱਠ ਕੇ ਰੋਜ਼ ਸਤਸੰਗ ਅੰਮ੍ਰਿਤ ਵੇਲੇ 3-4 ਵਜੇ ਦੇ ਸਮੇਂ ਇਸ਼ਨਾਨ ਕਰਦੇ ਹਨ ਕਿ ਅਸੀਂ ਮਾਘੀ ਦੇ ਤਿਉਹਾਰ 'ਤੇ ਸਾਰਾ ਮਹੀਨਾ ਇਸ਼ਨਾਨ ਕਰਨ ਦਾ ਪ੍ਰਣ ਕੀਤਾ। ਘਰ ਗੁਰੂ ਕੀ ਸੰਗਤ ਆਨੰਦ ਪਿਆ ਮੇਰੀ ਪਾਇਆ ਤੇਰੀ ਸਾਹਿਬ ਕਿਆ ਨਹੀਂ ਕਰ ਤੇਰੇ ਸਤਾ ਨਜ਼ਰ ਆਧਾਰੋ ਚੰਦ ਸੁਖ ਮਨ ਆਏ ਬੱਤਿਆ ਜੀ ਇੱਟਾ ਸਭ ਪੁਜਾਈਆਂ ਮਾਰੀਆ
Let's go.